I am not your typical, atypical. You gotta watch your energy, cause we were real reciprocals. Diamonds so clear, shorty thought they was invisible. Bulletproof the vibe, butterflies when the money come to mind. Only money make me calm. It's the shit that make me numb. Only money make. Assalamu alaikum, sasrikaal, hanji yaro mitro belio. Ki hal chaal hai tuhada? मैं तुहाडा अपना ज़हीर पट्टी, वेलकम बैक टू आवर चैनल पी के स्वैग। तो ए बी चट्ठा बाई का नवा गाना आ गया है, कश्मीर। वाह जी वाह, वाह जी वाह। एज यू ऑल नो, ए बी चट्ठा बाई का अगे गाना आया सी बागी पंजाब, गजदा पंजाब। तो नाओ एक होर गाना आ गया जी, कश्मीर। जिमें बाई गाने कढ़ रहे हैं, इंज ही लगता है कि बाई जो सोशल इशूज़ ने उन्हां दे उत्ते गाने कढ़ रहे हैं। ते बहुत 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 एक्साइटेड हाँ मैं। तो वेने ये गाना किवें दा है, कश्मीर बाय वन एंड ओनली बाय ए बी चट्ठा। बनदा है ना मेरा कोई सहारा जी, दुनिया देख अण देखा कर जे जिवें कोई टुटिया तारा जी। अपनी आजादी लई मैं रोवां, कुछ खोण नू बचिया नहीं जो खोवां। ना कोई हुंदा है चारा मैथू, कोई उम्मीद ना मैनू जमाने तैथू, मैं जिवें कोई यतीम लचारा। बहुत ही ज़्यादा इमोशनल गाना है, ठीक है। समझ लो कि एज ए कश्मीर जेड़ा वो बोल रहा है कि मैं यतीम ते अवारा समझना अपने आप नू। पूरी दुनिया दे विच इंसानी हकूक दी पासदारी करन वाले वड्डे वड्डे जिहड़े मुलक ने वो चुप हो जांदे ने जदों गल आउंदी है कश्मीर दे उत्ते। पूरी दुनिया दे विच आलमी इंसानी राइट दे डंडोरे पिटण वाले जिन्ने भी अलमबरदार ने सारे कश्मीर ते आके चुप हो जांदे ने। क्यों क्यों मेरे ते चुप हो जांदे हो? बहुत ज़्यादा इमोशनल गाना है, ठीक है। बहुत ज़्यादा विच फीलिंग्स ने, पेन्स ने, सच्चियां गल्लां हो रही हैं कि वाकई इन्नी देर हो गई है कश्मीर दे अंदर जुलम ते जबर दी इंतहा हो गई है। ना मेरा कश्मीर बचारा, ना मेरा कश्मीर बचारा, कहंदे ने कश्मीर बचारा, कहंदे ने कश्मीर बचारा। देख मुकद्दर रब ने बनाए, मेरे हिस्से जुलम ने आए, किसे नू कोई परवाह नहीं मेरी, जग मैनू प्या को खाए। देख मुकद्दर रब ने बनाए, मेरे हिस्से जुलम ने आए, किसे नू कोई परवाह नहीं मेरी, जग मैनू प्या वड वड खाए। खा खा के फट थक गया मैं, सह सह के जुल्म अक गया मैं। कौम दा कोई जमीर जगावे, मेरा आके दर्द वंडावे। वाह, बहुत ही इमोशनल गाना है, ते बहुत ही सुथरियां गल्लां कीतियां भाई ने के अन्नियां ज़्यादा लाशां चुकियां गईयां कश्मीर चु हइए तक के पता नहीं चल रहा कि गिनती किन्नी हो गई है, किन्नियां ज़्यादा मावां दे जिहड़े पुत्तर ने उह छड़ के तुर गए ने, लेकिन पता नहीं चलिया कि गिनती किवें होनी है, किन्नियां औरतां दे बच्चे जिहड़े ने
ਉਹ ਸ਼ਹੀਦ ਹੋ ਗਏ ਨੇ ਲੇਕਿਨ ਪਤਾ ਨਹੀਂ ਚੱਲਿਆ ਕਿ ਗਿਣਤੀ ਕਿੰਨੀ ਹੈ ਕਿੰਨੇ ਹੀ ਘਰ ਉਜਾੜ ਹੋ ਗਏ ਨੇ ਲੇਕਿਨ ਪਤਾ ਨਹੀਂ ਚੱਲਿਆ ਕਿ ਗਿਣਤੀ ਕਿੰਨੀ ਹੈ ਅਤੇ ਪੂਰੀ ਦੁਨੀਆ ਬੈਠ ਕੇ ਤਮਾਸ਼ਾ ਦੇਖ ਰਹੀ ਹੈ ਇਸ ਕਸ਼ਮੀਰ ਦਾ ਜਿੰਨੇ ਜਿੰਨੇ ਵੱਡੇ ਲੀਡਰ ਨੇ ਉਹ ਆਉਂਦੇ ਨੇ ਆਪਣੀਆਂ ਗੱਲਾਂ ਸੁਣਾ ਕੇ ਤੁਰ ਜਾਂਦੇ ਨੇ ਕਿਸੇ ਨੂੰ ਕਸ਼ਮੀਰ ਦੀ ਫਿਕਰ ਨਹੀਂ ਹੈ ਯਾ ਹਾ ਹਾ ਬਹੁਤ ਹੀ ਸੁਥਰੀਆਂ ਗੱਲਾਂ ਕੀਤੀਆਂ ਬਾਈ ਨੇ ਬਹੁਤ ਯਾਰੀ ਇੰਨਾ ਕੁ ਇਮੋਸ਼ਨਲ ਗਾਣਾ ਹੈ ਕਿ ਰੋਣਾ ਆ ਗਿਆ ਬਹੁਤ ਬਹੁਤ ਸੱਚੀਆਂ ਗੱਲਾਂ ਕੀਤੀਆਂ ਯਾਰ ਬਰਦਾਸ਼ਤ ਨਹੀਂ ਹੁੰਦਾ ਹੁਣ ਕੋਈ ਲਾਰਾ ਬਰਦਾਸ਼ਤ ਨਹੀਂ ਹੁੰਦਾ ਹੁਣ ਕੋਈ ਲਾਰਾ ਨਾ ਮੇਰਾ ਕਸ਼ਮੀਰ ਵਿਚਾਰਾ ਨਾ ਮੇਰਾ ਕਸ਼ਮੀਰ ਵਿਚਾਰਾ ਕਹਿੰਦੇ ਨੇ ਕਸ਼ਮੀਰ ਵਿਚਾਰਾ ਕਹਿੰਦੇ ਨੇ ਕਸ਼ਮੀਰ ਵਿਚਾਰਾ ਮੈਨੂੰ ਦੇਖ ਅੱਖਾਂ ਮੀਟਣ ਵਾਲੇ ਸਾ ਲੈਣ ਤੂੰ ਹੋ ਗਏ ਤੰਗ ਮੈਂ ਨੀ ਹੱਥੇ ਨੂੰ ਲੁੱਟਣ ਵਾਲੇ ਜ਼ਿੰਦਗੀ ਮੌਤ ਦੀ ਲੜਦੇ ਜੰਗ ਅੱਖਾਂ ਅੱਗੇ ਚਾਨਣ ਹੋਇਆ ਜਦ ਹਨੇਰਾ ਮੌਤ ਦਾ ਤਾਨਣ ਹੋਇਆ ਮੇਰੇ ਦੁੱਖ ਹੁਣ ਆਉਂਦੇ ਯਾਦ ਰੱਬ ਅੱਗੇ ਕਰ ਦੇ ਫਰਿਆਦ ਪੈ ਗਿਆ ਜਗ ਤੇ ਚੀਕ ਚਕਾਰਾ ਚੱਠਾ ਬਾਈ ਕਹਿ ਰਹੇ ਨੇ ਕਿ ਪੂਰੀ ਦੁਨੀਆ ਦੇ ਅੰਦਰ ਕਰੋਨਾ ਵਾਇਰਸ ਨੇ ਤਬਾਹੀ ਮਚਾ ਦਿੱਤੀ ਪੂਰੀ ਦੁਨੀਆ ਦੇ ਅੰਦਰ ਹਲਾਕਤਾਂ ਅਤੇ ਮੌਤਾਂ ਦੀ ਇੰਤਹਾ ਹੋ ਗਈ ਠੀਕ ਹੈ ਉਦੋਂ ਸਾਰੀ ਦੁਨੀਆ ਭੱਜ ਕੇ ਕਰੋਨਾ ਕਰੋਨਾ ਕਰਨ ਲੱਗ ਪਈ ਲੇਕਿਨ ਜਦੋਂ ਇੰਨੀ ਦੇਰ ਤੋਂ ਕਸ਼ਮੀਰ ਦੇ ਵਿੱਚ ਜ਼ੁਲਮ ਅਤੇ ਜ਼ਿਆਦਤੀਆਂ ਹੋ ਰਹੀਆਂ ਮੁਸਲਮਾਨਾਂ ਦੇ ਨਾਲ ਉਹਨਾਂ ਨੂੰ ਕਿਉਂ ਨਹੀਂ ਉਜਾਗਰ ਕਰਦੇ ਉਹਨਾਂ ਨੂੰ ਕਿਉਂ ਨਹੀਂ ਆਪਣਾ ਏਜੰਡਾ ਬਣਾਉਂਦਾ ਹਰ ਇੱਕ ਲੀਡਰ ਜਦੋਂ ਉਹ ਇਕਤਦਾਰ ਦੇ ਅੰਦਰ ਆਉਂਦਾ ਹੈ ਕਮਾਲ ਪੈ ਗਿਆ ਜਗ ਤੇ ਚੀਕ ਚਕਾਰਾ ਨਾ ਮੇਰਾ ਕਸ਼ਮੀਰ ਵਿਚਾਰਾ ਨਾ ਮੇਰਾ ਕਸ਼ਮੀਰ ਵਿਚਾਰਾ ਰੱਬਾ ਮੈਂ ਕਿਸਮਤ ਦਾ ਮਾਰਾ ਨਾ ਮੇਰਾ ਕਸ਼ਮੀਰ ਵਿਚਾਰਾ ਉਹ ਕਸ਼ਤੀ ਜਿਹਦਾ ਕੋਈ ਨਾ ਕਿਨਾਰਾ ਨਾ ਮੇਰਾ ਕਸ਼ਮੀਰ ਵਿਚਾਰਾ ਕਹਿੰਦੇ ਨੇ ਕਸ਼ਮੀਰ ਵਿਚਾਰਾ ਨਾ ਮੇਰਾ ਕਸ਼ਮੀਰ ਵਿਚਾਰਾ ਕਹਿੰਦੇ ਨੇ ਕਸ਼ਮੀਰ ਵਿਚਾਰਾ ਨਾ ਮੇਰਾ ਕਸ਼ਮੀਰ ਵਿਚਾਰਾ ਇਸ ਗਾਣੇ ਨੇ ਤਾਂ ਰਵਾ ਦਿੱਤਾ ਯਾਰੋ ਮਿੱਤਰੋ ਬੇਲੀਓ ਇੰਨਾ ਜ਼ਿਆਦਾ ਇਮੋਸ਼ਨਲ ਗਾਣਾ ਸੀ ਮੁਝੇ ਖਾਮੋਸ਼ ਉਮਤ ਸੇ ਸ਼ਿਕਾਇਤ ਹੈ ਕਸ਼ਮੀਰ ਸਵਾਲ ਪੁੱਛ ਰਿਹਾ ਪੂਰੀ ਦੁਨੀਆ ਦੇ ਲੀਡਰਾਂ ਤੋਂ ਪੂਰੀ ਦੁਨੀਆ ਦੇ ਮੁਸਲਮਾਨ ਲੀਡਰਾਂ ਤੋਂ ਕਿ ਮੁਝੇ ਤੁਮਸੇ ਸ਼ਿਕਾਇਤ ਹੈ ਕਿ ਤੁਸੀਂ ਸਾਡੇ ਨਾਲ ਕੀ ਕਰਵਾਇਆ ਵਾਹ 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 ਯਾਰੋ ਮਿੱਤਰੋ ਬੇਲੀਓ ਵਾਹ ਕਮਾਲ ਕਮਾਲ ਦੇ ਲਿਰਿਕਸ ਸਨ ਸਰ ਕਮਾਲ ਦੀ ਕੰਪੋਜੀਸ਼ਨ ਸੀ ਗਾਣਾ ਬਹੁਤ ਜ਼ਬਰਦਸਤ ਸੀ ਮਜ਼ਾ ਆ ਗਿਆ ਬਹੁਤ ਹੀ ਸੁਥਰਾ ਗਾਣਾ ਸੀ ਯਾਰੋ ਮਿੱਤਰੋ ਬੇਲੀਓ ਮਜ਼ਾ ਆ ਗਿਆ ਇਸ ਗਾਣੇ ਨੇ ਤਾਂ ਇਮੋਸ਼ਨਲ ਕਰ ਦਿੱਤਾ ਹੈ ਅਤੇ ਇੱਕ ਸ਼ੇਰ ਹੈ ਬੜਾ ਜ਼ਬਰਦਸਤ ਦਿਲ ਮੇ ਕੁਰਆਨ ਹੋਂਟੋਂ ਪੇ ਤਕਬੀਰ ਹੈ ਜੋਸ਼ ਅੱਬਾਸ ਹੈ ਅਜ਼ਮ ਸ਼ਬੀਰ ਹੈ ਹਰ ਮੁਸਲਮਾਨ ਹੈਦਰ ਕੀ ਸ਼ਮਸ਼ੀਰ ਹੈ ਸਰ ਪੇ ਸਾਇਆ ਫਗਨ ਦਸਤ ਖੈਬਰ ਸ਼ਕਨ ਅਤੇ ਮਜ਼ਾ ਆ ਗਿਆ ਗਾਣਾ ਸੁਣ ਕੇ ਗਾਣੇ ਦੇ ਵਿੱਚ ਬਹੁਤ ਜ਼ਿਆਦਾ ਇਮੋਸ਼ਨ ਸਨ ਬਹੁਤ ਜ਼ਿਆਦਾ ਪੇਨ ਸੀ ਅਤੇ ਕਸ਼ਮੀਰ ਦੀ ਗੱਲ ਕੀਤੀ ਗਈ ਹੈ ਕਿ ਕਸ਼ਮੀਰ ਦੇ ਵਿੱਚ ਜਿਹੜੇ ਜਿਹੜੇ ਜ਼ੁਲਮ ਹੋ ਰਹੇ ਨੇ ਉਹ ਇੰਨੀ ਦੇਰ ਤੋਂ ਹੋ ਰਹੇ ਨੇ ਅਤੇ ਪੂਰੀ ਦੁਨੀਆ ਦੇ ਜਿਹੜੇ ਲੀਡਰ ਨੇ ਉਹ ਚੁੱਪ ਬੈਠੇ ਨੇ ਅਤੇ ਕਿਉਂ ਚੁੱਪ ਬੈਠੇ ਨੇ ਬਸ ਕਸ਼ਮੀਰੀਆਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਉਹਨਾਂ ਮੁਸਲਮਾਨਾਂ 'ਤੇ ਜ਼ੁਲਮ ਹੋ ਰਿਹਾ ਅਤੇ ਉਸ ਜ਼ੁਲਮ ਨੂੰ ਮੋਦੀ ਸਰਕਾਰ ਨੂੰ ਘੱਟ ਕਰਨਾ ਚਾਹੀਦਾ ਅਤੇ ਪੂਰੀ ਦੁਨੀਆ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਇਸ ਬਾਰੇ ਵਿੱਚ ਆਪਣੀ ਨਜ਼ਰਸਾਨੀ ਕਰਨੀ ਚਾਹੀਦੀ ਹੈ ਅਤੇ ਇਮਰਾਨ ਖਾਨ ਦਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਕਸ਼ਮੀਰ ਦੀ ਗੱਲ ਉਹਨਾਂ ਕੀਤੀ ਹੈ ਅਕਵਾਮੇ ਮੁਤਹਦਾ ਦੇ ਅੰਦਰ
ਅਸੀਂ ਧੰਨਵਾਦ ਆਉਂਦਾ ਜੀ। ਮੈਂ ਉਮੀਦ ਕਰਾਂਗਾ ਤੁਹਾਨੂੰ ਇਹ ਰਿਐਕਸ਼ਨ ਵੀਡੀਓ ਪਸੰਦ ਆਈ ਹੋਏਗੀ। ਅਗਰ ਤੁਸੀਂ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲਓ। ਰੱਬ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਲਾ ਹਾਫਿਜ਼। I remember when them niggas used to doubt that I was waiting on a love and get an ounce back. Greatest blessings, my mistakes, I learned to bounce back.